हाँ जी भी दोस्तों की हाल चाल ने, तुसी देख रहे हो दयाकरण ब्लॉग्स जेडे कि चैनल उत्ते नवे ने। तो वीडियोज़ किमें लगदियां ने कमेंट करके भी दस्या करो, तो लाइक भी कराया करो, तो शेयर भी कराया करो। आज जिवें कि थोड़ी सारे डिमांड सी कि ट्रैक्टर रिलेटेड बहुत चिर दी, सरों भी गए सी कितने, तो करके वीडियो थोड़ी लेट आ। तो पहले तो मैं तुम्हें सारे इंट्रोड्यूस करवाना चाहता वा, सर थोड़ा जिहा अपने आप नूं इंट्रोड्यूस कर दिओ। सारिआं दा पहिलां तां बहुत बहुत धन्नवाद भी जिन्ने स्रोते आ, ठीक है जी, तो जिहड़े यूट्यूबर दे फॉलोवर ने सारिआं दा धन्नवाद जी, बहुत बहुत, तो बहुत बहुत थोड़ा भी धन्नवाद। तो तुसीं साडे कोल आए स्पैशल टाइम कढ के, तो मालवा ट्रैक्टर वर्कशॉप ने थोड़ा जी बहुत बहुत धन्यवाद करते हैं जी, वेलकम कर रहे हैं जी। तो सर ने थोड़ी इंट्रो तुहानू दित्ती, ठीक है, मालवा ट्रैक्टर्स ने जिहड़े कि मतलब काफ़ी फेमस ने, कोई भी ट्रैक्टर नू नवा लुक नहीं दिंदा, ये मतलब बड़ी वधिया नवी बिल्कुल लुक दे दिंदे उहनू। बाकी डिटेल जिहड़ी सर तुहानू देणगे, सर मैं थोड़ा चाहुंदा कि अपना दस दिओ काम रिलेटेड, थोड़ा जिहा आपां दे दईए पहिलां, थोड़ा दस दईए। साडे ते कृपा गुरु महाराज दी, ते असीं तकरीबन आल जॉब ही कर रहे हैं, मूहरले हिस्से तो लैके मगले लैंकां तक जिनी भी रिपेयर जॉब होंदी आ, इंजन की, गेयर की, क्लच की, ब्रेकों की, पावर स्टेयरिंग की, आल जॉब सारिया वर्कशॉप के बिच ही करते हैं। ठीक है, तो मतलब इन पेंट वगैरह बिल्कुल नवी लुक जी है, मतलब दे दें वो कस्टमर की डिमांड से ही दें जी। जे कस्टमर कहे भी असी यदा पेंट ब्लू नहीं ब्लैक करवाना, या ब्लैक नहीं ब्लू करवाना, या कुछ भी गोल्डन येलो करवाना, यानी जो जो कस्टमर कह रहे हैं डिमांड से ही काम कर रहे हैं, जो अभी अज कर रहे हैं असी कस्टमर की डिमांड से ही जॉब कर रहे हैं जी। जी पूरी डिटेल है वो थोड़ा असं लास्ट दें, पूरे कॉन्टैक्ट नंबर इन्हों के की है, टाइमिंग ऑफिस की की सिस्टम है, तुम्हें सारी कॉन्टैक्ट सारी लिंक बाद पाने वीडियो के, तो लास्ट पैणगे। तो यह कि तुम्हें पहले असं दिखाने चाहते ट्रैक्टर जोड़े ने तैयार किए हुए, इस टाइम प्रेजेंट सिर्फ दो ही ने, वैसे तो इन्होंने बहुत ट्रैक्टर तैयार करते नाल चल जाते, तो अब इन्होंने को दो ट्रैक्टर अवेलेबल से जो कि भी जाने वाले मेरे हिसाब से, तो वो असं तुम्हें दिखावे कि तैयार किए हुए, तो आज तुम्हें असं ट्रैक्टर दिखाने। जरूर यह भी ट्रैक्टर कनेडा जाना जी, सोइस पैंता जी वैनकूवर के नाल। अच्छा जी, ओको नागन एरिया वा, उत्थे आ साडे गुआंढी आ वीर होनी, ठीक है, ते ओह लैके चले आपदे सिर फार्म दे विच, उहनां दे अंगूरां दा ते लीची दा फार्म आ, ठीक है, ते जे कोई बंदा जावे सोईए सड़ियां नूं बंदा कर सकदा, कैले फ्रूट शॉप बोलदे आ जी, ओह उहनां ने सिर्फ शौक लई तैयार कराया, उहनां कोल होर 8-10 ट्रैक्टर हैगे आ, ठीक है, ते इंप्लीमेंट बहुत वड्डे बारे, इहनां ने इक आह ट्रैक्टर आपदी खातर शौक दी खातर, ठीक है, इत्थों लैके चले आ हत्थों करा के, एसटीमेट ते $20,000 तों उपर खर्चा आउणा जी, बिल्कुल बिल्कुल पहुँच बचाई, बाकी सारा कुछ इन्होंने पहला पुराना ट्रैक्टर खरीदा, फिर आप रीबिल्ड कर फिर जिनी शिपिंग पेगी सारा कुछ कर, एसटीमेट $20,000 तो उपर जाऊगा। ठीक है, ठीक है, दिखाने ट्रैक्टर ये दादूवाल पिंड का ट्रैक्टर है जी, दो ट्रैक्टर ही, एक 3720 आ, उधर गोडाउन खड़ा जी, तो यह मैसी आ, अभी पूरा रीबिल्ड कर मूरला हिस्सा भी यहाँ रिपेयर कर, स्पेंडर नवे पा के दोनों, उस तो बाद बंपर नवा बना के लाया, ठीक है जी, LED लाइट लाई आ, स्पैशल टूके पेंट की जॉब करी है जी, इनू अल्टीनेटर नवा लग गया, सैल्फ नवी लग गई, सैल्फ नवी लग गई, यदि अल्टीनेटर नवा लग गया, सैल्फ नवी लग गई, तो बाकी जिन्ना ये नट बोल्ट स्टिकर सारे जिन्हें गोल्डन होने वाले से गोल्डन हो गए, नवे नवे लगने से नवे लग गए, उस तो बाद जिन्या भी डैल गेजा वा मीटर मूटर सारे नवे लग गए, नोबा ठीक है नवी लग गई, सीट नवी लग गई, सारी हाइड्रोलिक लैफ्ट का यदा काम हो गया, ठीक है जी, टायर नवे लग गए जी, तो टायर इन्हों की क्वालिटी दिखा सकते हो तुम, इन्नी भी इन्नी सोहनी क्वालिटी है जी, ये हुक नवी लग चुक, हुक नवी लग गई जी, ये 3-point लैंक जिन्या लैंक संगलां पिन्ना सारिया तकरीबन ये 1900 78-89 मॉडल हो सकता जी, ये तो सारा एसी सारा लग गया जी, दोनों मरगाड़ नवे लगे जी, तो इन्होंने उही छतरी लवाई आ, छतरी भी थोड़ा पिछे होकर दिखायो, कपड़े वाली छतरी लवाई है इन्होंने, तो कपड़े वाली छतरी लवाई है जी, छतरी नवी लग गई ये, तो बाकी थोड़ा यदि मैं साउंड क्वालिटी भी सुना देना स्टार्ट करके, यह साउंड की क्वालिटी है जी, यदि साउंड क्वालिटी है जी, जी जेनुअन वॉइस आई आई वाले जेडे चेन ड्राइव इंजन की खत चुड़कियाँ मारना कहते होंगे इनू उ, बाकी यदि सारी इंजन गेयर की रीबेल्ट हो गया जी, अंदरों भी यह रंग हो गया जी, सारे सैंड ब्लास्टिंग करके अंदरों बाहरों रंग करता जी, ये तो एसटीमेट 4 लाख रुपया खर्चा आ चुका जी,
ਇਹ ਟਰੈਕਟਰ ਦੇ ਅਸੀਂ ਇੰਜਣ ਗੇਅਰ ਕਰਕੇ ਸਾਰਾ ਰੀਵੈਲਡ ਕਰਤਾ ਜੀ, ਸਾਰਾ ਇੰਜਣ ਗੇਅਰ, ਲੈਫਟ ਕਰਾਉਣ, ਬ੍ਰੇਕਾਂ, ਹਰ ਚੀਜ਼ ਜਿਹੜੀ ਦੁਬਾਰੇ ਓਕੇ ਕਰਕੇ ਅਤੇ ਅੰਦਰੋਂ ਵੀ ਰੰਗ ਕੀਤਾ, ਬਾਹਰੋਂ ਤਾਂ ਬਾਹਰੋਂ ਅੰਦਰੋਂ ਵੀ ਰੰਗ ਕਰਕੇ ਇਹ ਇਹਨੂੰ ਤਿਆਰ ਕੀਤਾ। ਐਸਟੀਮੇਟ ਅਤੇ 4 ਲੱਖ ਦੇ ਨੀਅਰ ਅਮਾਊਂਟ ਖਰਚਾ ਆਇਆ ਵਿਦਾਊਟ ਟਰੈਕਟਰ। ਲਓ ਜੀ ਆਹ ਫੋਟੋ ਦਿਖਾ ਰਿਹਾ ਤੁਹਾਨੂੰ, ਇਹ ਲੀਹਾਂ ਪਿੰਡ ਦਾ ਟਰੈਕਟਰ ਆ ਜੀ, ਵੀਰ ਜੀ ਸਾਡੇ ਕੋਲੇ ਪਿੰਡ ਜਾਂ ਕੈਲੇ ਗੋਤ ਆ ਜਿਹਨਾਂ ਦਾ ਲੀਹਾਂ ਸਾਡੇ ਕੋਲ, ਤਕਰੀਬਨ ਦਦਾਰ ਸੰਧੂ ਦੇ ਪਿੰਡ ਤੋਂ ਅਗਲਾ ਪਿੰਡ ਜੀ ਲੀਹਾਂ ਪੈਂਦਾ ਅਤੇ ਤਹਿਸੀਲ ਮੁੱਲਾਪੁਰ ਪੈਂਦੀ ਆ ਇਹਨਾਂ ਨੂੰ, ਅਤੇ ਇਹ ਸੋਹੀਅਸ ਰਹਿੰਦੇ ਆ ਜੀ। ਓਕੋ ਨਾਗਣੀ ਇਹਨਾਂ ਦਾ ਸੈਂਡ ਜੇ ਮੈਂ ਨਾ ਭੁੱਲਦਾ ਹੋਵਾਂ, ਓਕੋ ਨਾਗਣੀ ਜਗ੍ਹਾ ਵਾ ਕੋਈ ਸੋਹੀਅਸ ਦੇ ਨਾਲ ਹੀ, ਉੱਥੇ ਇਹਨਾਂ ਦਾ ਕੈਲੇ ਫਰੂਟ ਫਾਰਮ ਲਿਖਿਆ ਹੋਇਆ ਜੀ, ਉਹਨਾਂ ਨੇ ਲੈ ਕੇ ਜਾਣਾ ਮਗਰ ਲੱਗਿਆ ਹੋਇਆ। ਇਹਦੇ ਆਪਾਂ ਸਾਰਾ ਰੰਗ ਕੰਮ ਕਰਕੇ ਇਹਦੇ ਲਾਏ ਵੀ ਪਾ ਕੇ ਦਿੱਤੇ ਆ, 14 ਦੇ ਮਗਰ ਟਾਇਰ ਮੂਹਰੇ ਲਾਏ ਪਾਏ ਆਪਾਂ ਇਹਦੇ, ਅਤੇ ਸਾਰੇ ਨੂੰ ਆਪਾਂ ਰੀਬੈਲਟ ਕੀਤਾ ਜੀ। ਠੀਕ ਆ ਜੀ, ਇਹਦੇ ਬੰਪਰ ਬੁੰਪਰ ਦੀ ਸਾਰੀ ਡਿਜ਼ਾਇਨਿੰਗ ਆਪਾਂ ਆਪ ਦੀ ਕਟਿੰਗ ਕਰਾ ਕੇ ਲਵਾਈ ਆ, ਦੇਖੋ ਦਿਖਾਊਗਾ ਬੰਪਰ ਬੁੰਪਰ ਦੀ ਸਾਰੀ, ਅਤੇ ਟੋਟਲੀ ਸਾਰੀ CNC ਕਟਿੰਗ ਦੀ ਹੈਗੀ ਆ, ਕਟਿੰਗ ਆ ਸਾਰੀ। ਅਤੇ ਉਹ ਸੀਟ ਦਿਖਾਓ ਤੁਸੀਂ, ਇੰਬੋਟਡ ਸੀਟ ਲੱਗੀ ਆ ਇਹਦੇ ਅੱਗੇ ਪਿੱਛੇ, ਬਹੁਤ ਆਰਾਮਦਾਇਕ ਆ। ਠੀਕ ਆ, ਡਿਜੀਟਲ ਮੀਟਰ ਲੱਗਿਆ ਇਹਨੂੰ, ਕਲਾਸਿਕ ਦੇ ਮਲਗਾੜ ਤੇ ਲਾਈਟ ਲੱਗੀ ਆ ਇਹਨੂੰ। ਇਹ ਟਰੈਕਟਰ ਅਸੀਂ ਪਾਵਰ ਸਟੇਅਰਿੰਗ ਵੀ ਕੀਤਾ, ਤੁਹਾਨੂੰ ਚਲਾ ਕੇ ਦਿਖਾਵਾਂਗੇ, ਬਹੁਤ ਸਮੂਥ ਮੁੜਦਾ ਜੀ। ਇਹ ਫਾਈਬਰ ਹੁੱਡ ਲੱਗੀ ਆ, ਫਾਈਬਰ ਹੁੱਡ ਦੇ ਵਿੱਚ LED ਲਾਈਟ ਲੱਗੀ ਆ, ਅਤੇ ਇੰਡੀਕੇਟਰ ਵਿੱਚ ਹੀ LED ਲੱਗਿਆ ਜੀ, ਇੱਕ ਫੈਨ ਲੱਗਿਆ ਵੀ ਗਰਮੀ ਨਾ ਆਵੇ, ਅਤੇ ਮਿਊਜ਼ਿਕ ਸਿਸਟਮ ਉਹਨਾਂ ਨੇ ਆਪ ਖੁਦ ਚੁਆਇਸ ਕਰਕੇ ਲਵਾਇਆ ਜੀ ਇਹ, ਕੁੱਕੀ ਇਲੈਕਟ੍ਰੀਕਲ ਢੁੱਡੀ ਕੈਬ ਵਾਲਿਆਂ ਤੋਂ। ਇਹਦੇ ਬੈਟਰੀ ਬਕਸਾ ਆਪ ਖੁਦ ਦਾ, ਅਸੀਂ ਇਹਨੂੰ ਮੈਨੂਫੈਕਚਰ ਕਰਕੇ ਤਿਆਰ ਕਰਕੇ ਲਾਉਂਦੇ ਹਾਂ ਜੀ। LED ਲਾਈਟ ਦੀ ਬਹੁਤ ਕੁਆਲਿਟੀ ਆ ਜੀ, ਇਹਦੀ ਲਾਈਟ ਬਹੁਤ ਆ ਅਤੇ ਬਿਜਲੀ ਘੱਟ ਖਾਂਦੀ ਆ ਜੀ, ਇਹ DC ਵੋਲਟ 12 ਵੋਲਟ 'ਤੇ ਚੱਲਦੀ ਆ ਜੀ। ਇਹ ਤੁਹਾਨੂੰ ਸਾਰੀ ਵਰਕਸ਼ਾਪ ਦਾ ਦਿਖਾਵਾਂਗੇ ਜੀ, ਅਸੀਂ ਸਾਰੀ ਵਰਕਸ਼ਾਪ ਸਾਡੀ ਆਪਦੀ ਆ ਜੀ ਇਹ, ਅਤੇ ਇੱਧਰ ਬੰਪਰ ਬਣਦਾ ਸਾਡਾ ਜੀ, ਇੱਥੇ ਬੰਪਰ ਵਗੈਰਾ ਉਹ ਪਾਵਰ ਪ੍ਰੈੱਸ ਲਾਈ ਆ ਸਾਡੀ ਫੈਬਰੀਕੇਸ਼ਨ ਦੀ ਖਾਤਰ, ਬੰਪਰ ਵਗੈਰਾ ਇੱਥੇ ਅਸੀਂ ਆਪ ਹੀ ਸਾਰਾ ਤਿਆਰ ਕਰਦੇ ਹਾਂ ਜੀ। ਅਤੇ ਇਹ ਸਰਵੋ ਸਟੇਸ਼ਨ ਲੱਗਿਆ ਧੋਣ ਦੀ ਖਾਤਰ, ਟਰੈਕਟਰਾਂ ਦਾ ਮਟੀਰੀਅਲ ਜੋ ਵੀ ਹੈਗਾ, ਏਅਰ ਕੰਪਰੈਸ਼ਰ ਲੱਗਿਆ, 2 ਵੱਡੇ ਹੈਵੀ ਡਿਊਟੀ, 2 ਬੈਲਡਿੰਗ ਸੈੱਟ ਰੱਖੇ ਸਾਡੇ ਕੋਲ, ਮੂਰਲਾ ਮੜਗਾੜ ਵੀ ਆਪ ਹੀ ਆਪਾਂ ਤਿਆਰ ਕਰਦੇ ਹਾਂ ਜੀ, ਮੂਰਲਾ ਮੜਗਾੜ ਉਹ ਬੰਪਰ ਤਿਆਰ ਕੀਤਾ ਪਿਆ ਜੀ, ਬੰਪਰ ਤਿਆਰ ਕੀਤਾ ਪਿਆ। ਤੁਹਾਨੂੰ 2011 ਦੀ ਕੁਆਲਿਟੀ ਦਿਖਾ ਰਿਹਾ ਜੀ, ਇਹ 2011 1979 ਜਾਂ 80 ਮਾਡਲ ਦਾ ਥੱਲੇ ਵਾਲਾ ਹੋਊਗਾ ਜੀ, ਅਤੇ 78 ਵੀ ਹੋ ਸਕਦਾ ਜੀ, ਇਹ 2011 ਦੀ ਸ਼ੋਅ ਦੇ ਵਿੱਚ ਜਿਹੜਾ ਆਇਆ, ਦੇਖੋ ਇਹਦੀ ਆਹ ਕੁਆਲਿਟੀ ਆ ਜੀ, ਅਤੇ ਮਲਾਈ ਵਰਗੀਆਂ ਸਾਰਾ ਕਰੀ ਹੋਈ ਆ ਜੀ, ਇਹਦੀ ਸਰਫੇਸ ਬਹੁਤ ਜ਼ਿਆਦਾ ਮੁਲਾਇਮ ਕਰਦੇ ਆ। ਇਹੀ ਮਾਲਵਾ ਟਰੈਕਟਰ ਵਰਕਸ਼ਾਪ ਦੀ ਖਾਸੀਅਤ ਹੀ ਆ ਜੀ, ਕੋਈ ਦੇਗ ਵੀ ਉੱਦਾਂ ਹੀ ਝਾਕਦੀ ਆ ਜਿੱਦਾਂ ਸ਼ੋਅ ਹੁੰਦੀ ਆ। ਆਹ ਬੈਟਰੀ ਬਕਸਾ ਬਣਿਆ ਹੋਇਆ ਜੀ, 20 ਗ੍ਰਾਮ ਦੇ ਰੈਮ ਤਿਆਰ ਹੋਇਆ ਜੀ, ਤੁਸੀਂ ਇੱਥੋਂ ਇੱਥੋਂ ਦਿਖਾ ਸਕਦੇ ਹੋ ਇਹਦੀ ਕੁਆਲਿਟੀ ਨੂੰ, ਅਤੇ ਇੱਧਰਲੀ ਸਾਈਡ ਤੋਂ ਖੜ੍ਹ ਕੇ ਦਿਖਾਓ, ਇਹਨੂੰ ਕ੍ਰੈਸਟਲ ਪੇਂਟ ਕੀਤਾ ਅਸੀਂ, ਤੁਹਾਨੂੰ ਸੈਨ ਦੇਖਦੇ ਹੋਣ ਤਾਂ ਇਹਦੇ ਗ੍ਰੇਨ ਚਮਕਦੇ ਆ, ਉਹ ਚਮਕਦੇ ਹੋਣੇ ਚਾਹੀਦੇ ਆ। ਇਹ ਵਰਕਸ਼ਾਪ ਦਾ ਹਾਲ ਆ ਜੀ, ਸਾਹਮਣੇ ਇੰਜਣ ਬੰਨਣ ਵਾਲਾ ਰੂਮ ਆ ਆਪਣਾ, ਠੀਕ ਹੈ ਜੀ, ਉਹਦੇ ਇੰਜਣ ਗੇਅਰ ਉੱਥੇ ਅੰਦਰ ਰੂਮ ਦੇ ਵਿੱਚ ਹੀ ਸਾਰਾ ਅਸੈਂਬਲ ਹੁੰਦਾ, ਅਤੇ ਹੋ ਕੇ ਬਾਹਰ ਨਿਕਲਿਆ ਆਉਂਦਾ, ਅਤੇ ਬਾਕੀ ਜੇ ਕਿਸੇ ਬੰਦੇ ਨੇ ਇੰਜਣ ਨਵੇਂ ਵੀ ਰੱਖੇ ਹੋਇਆ, ਜਿਵੇਂ ਸੋਨਾਲੀਕਾ ਦਾ 90 ਹੋਸ ਪਾਵਰ ਦਾ ਇੰਜਣ ਟਰਬੋ ਵਾਲਾ ਮੰਗਾ ਕੇ ਰੱਖਿਆ ਹੋਇਆ, ਇੱਕ 3 ਸਿਲੰਡਰ ਸਾਡੇ ਕੋਲ 45 ਹੋਸ ਪਾਵਰ ਦਾ, ਉੱਧਰ ਵੀ ਇੰਜਣ ਵੀ ਅੰਦਰ ਵੀ ਰੱਖਿਆ ਹੋਇਆ। ਆਹ 135 ਤਿਆਰ ਹੋਈ ਜਾਂਦਾ ਜੀ, ਅਤੇ ਇਹ ਟਰਾਂਟੋ ਬੈਠਾ ਵੀਰ ਸਾਡਾ ਰਮਿੰਦਰ ਸਿੰਘ ਜੀ, ਉਹਦਾ ਟਰੈਕਟਰ ਆ ਜੀ 135, ਜਿਹਨੂੰ ਅੰਗਰੇਜ਼ੀ 135 ਕਹਿੰਦੇ ਆ ਜੀ, ਮੇਡ ਇਨ ਇੰਗਲੈਂਡ।
ਉਹ ਸੰਭਲ ਕਰਾਈ ਜਾਂਦਾ ਸਾਰਾ। ਆਹ 3720 ਤਿਆਰ ਆ ਜੀ। ਇਹ ਸਾਰੇ ਦੀ ਜੋਬ ਪੇਂਟ ਜੋਬ ਡਨ ਹੋ ਗਈ, ਹੁਣ ਤਾਂ ਇਕੱਲੀ ਫਿਟਿੰਗ ਰਹਿੰਦੀ ਆ। ਇਹ ਵੀ ਵੈਨਕੂਵਰ ਜਾਣਾ ਜੀ ਸਾਡਾ, ਐਵਸਪੋਰਟ ਦੇ ਨਾਲ ਹੀ ਛੋਟਾ ਜਿਹਾ ਏਰੀਆ ਪੈਂਦਾ ਜੀ। ਉੱਥੇ ਆ ਸਾਡਾ ਵੀਰ ਸੋਨੂੰ ਦਿਓਲ ਆ, ਇਹ ਇੰਜਨ ਰੂਮ ਆ ਆਪਣਾ, ਇੰਜਨ ਰੂਮ ਆ ਜੀ। ਇੱਥੇ ਇੰਜਨ ਅਸੈਂਬਲ ਹੋ ਜਾਂਦਾ ਜੀ ਸਾਰਾ। ਅਤੇ ਇੱਧਰ ਪੇਂਟ ਰੂਮ ਆ ਆਪਣਾ, ਪੇਂਟ ਬੂਥ ਵੀ ਕਹਿ ਸਕਦੇ ਹਾਂ ਸਾਰਾ। ਜਿੰਨਾ ਸਾਰਾ ਮਟੀਰੀਅਲ ਆ ਅਸੀਂ ਸਾਰਾ ਤਿਆਰ ਕਰਕੇ ਇੱਥੇ ਅੰਦਰ ਰੱਖ ਦਿੰਦੇ ਹਾਂ ਜੀ। ਜਦੋਂ ਇਹ ਸਾਡਾ ਐਕਚੁਅਲੀ ਪੇਂਟ ਬੂਥ ਆ ਜੀ, ਅਤੇ ਜਦੋਂ ਪੇਂਟ ਦਾ ਰਸ਼ ਨਾ ਘੱਟ ਹੋਵੇ, ਏ ਸੀ ਵੀ ਲਾਇਆ ਹੋਇਆ ਮੇਰਾ, ਇੰਜਣ ਉਂਜਣ ਬੰਨਣਾ ਹੁੰਦਾ, ਠੰਡੇ ਦਿਮਾਗ ਨਾਲ ਐਨ ਮਨ ਨੂੰ ਮਨ ਜਮ੍ਹਾਂ ਸ਼ਾਂਤੀ 'ਚ ਕਰਕੇ ਸਾਰਾ ਇੰਜਣ ਗੇਅਰ ਅੰਦਰ ਆ ਜਾਂਦਾ। ਇੱਥੇ ਵੀ ਓਵਰਹਾਲ ਹੁੰਦਾ, ਉੱਧਰ ਵੀ ਹੁੰਦਾ। ਜਿਵੇਂ ਅੱਜ ਤੁਹਾਨੂੰ ਉਹ ਟਰੈਕਟਰ ਸਾਰਾ ਫੋਰ 3700 ਆਪਣਾ ਤਿਆਰ ਆ, ਉਹਦਾ ਸਾਰਾ ਪੇਂਟ ਸਮਾਨ ਕਰਕੇ ਇੱਥੇ ਅੰਦਰ ਰੱਖਿਆ ਹੋਇਆ। ਇਹ ਡਸਟ ਪਰੂਫ ਰੂਮ ਆ ਸਾਡਾ ਸਾਰਾ, ਇਹਦੇ ਪ੍ਰੋਪਰ ਫਿਲਟਰ ਫੁਲਟਰ ਉੱਪਰ ਲਾਇਆ ਹੋਇਆ, ਜਿਹੜੀ ਏਅਰ ਆਉਣੀ ਆ ਸਾਰੀ ਉੱਪਰੋਂ ਘੁੰਮ ਕੇ ਹੀ ਆਉਂਦੀ ਆ ਸਾਡੀ। ਸਰ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੀ ਟਰੈਕਟਰਾਂ ਦੀ ਇੰਨੀ ਜ਼ਿਆਦਾ ਚਮਕ ਆ, ਮਤਲਬ ਇਹ ਇੱਦਾਂ ਕਿੱਦਾਂ, ਮਤਲਬ ਤੁਸੀਂ ਲੈ ਆਉਂਦੇ ਕੀ ਕਰਦੇ ਹੋ? ਇਹ ਰਾਜ ਹੀ ਆ ਵੀਰ ਜੀ, ਅਤੇ ਸਾਡੀ ਦੇਗ ਵੀ ਉੱਦਾਂ ਹੀ ਚਮਕਦੀ ਆ ਜਿੱਦਾਂ ਸ਼ੋਅ ਚਮਕਦੀ ਹੁੰਦੀ ਆ। ਇਸੇ ਕਰਕੇ ਸਾਡੀ ਅਸੀਂ ਮਿਹਨਤ ਬਹੁਤ ਕਰਦੇ ਹਾਂ, ਅਸੀਂ ਕਿਸੇ ਤੋਂ ਠੱਗੀ ਠੋਰਾ ਮਾਰ ਕੇ ਜਾਂ ਕਿਸੇ ਦੇ ਕਾਰਡ ਸਵੈਪ ਕਰਕੇ ਪੈਸੇ ਲੈਂਦੇ, ਅਸੀਂ ਗਾਹਕ ਨੂੰ ਦੱਸ ਕੇ ਲੈਂਦੇ ਹਾਂ ਜਿਹੜੀ ਅੱਜ ਕੱਲ੍ਹ ਦੀ ਸਾਡੀ ਕੁਆਲਿਟੀ ਆ। 1.5 ਲੱਖ ਰੁਪਈਆ ਪਰ ਟਰੈਕਟਰ ਪੇਂਟ ਜੋਬ, ਓਨਲੀ ਪੇਂਟ ਜੋਬ, ਠੀਕ ਆ। ਉਹ 1.5 ਲੱਖ ਰੁਪਈਏ ਦਾ ਸਾਨੂੰ ਕੁਆਲਿਟੀ ਦਾ, ਅਸੀਂ ਕੁਆਲਿਟੀ ਦੇ ਪੈਸੇ ਲੈਂਦੇ ਹਾਂ। ਮੈਂ ਅੱਗੇ ਵੀ ਤੁਸੀਂ ਇਹਨਾਂ ਦੇ ਅੱਗੇ ਵੀ ਵੇਖਿਆ ਸੀ ਵੀਡੀਓ ਦੀ ਐਡ ਕੀਤੀਆਂ ਹੋਈਆਂ ਨੇ ਕਲਿਪਸ ਕਿ ਪੇਂਟ ਦੀਆਂ, ਬਹੁਤ ਹੀ ਸਾਫ਼ ਅਤੇ ਬਹੁਤ ਫਾਈਨ ਹੈਗਾ ਆ ਪੇਂਟ, ਮਤਲਬ ਐਂ ਆਰਾਮ ਨਾਲ ਪਤਾ ਸਮੂਥ ਆ। ਮਤਲਬ ਗੱਡੀਆਂ ਦੇ ਪੇਂਟ ਵੀ ਅਜੇ ਥੋੜ੍ਹੇ ਜਿਹੇ ਮਿਸਣਾ ਹੋ ਸਕਦੇ, ਪਰ ਇਹਨਾਂ ਦਾ ਪੇਂਟ ਇੰਨਾ ਸਮੂਥ ਆ ਅਤੇ ਗੱਲ ਹੀ ਨਹੀਂ ਕਰਨ ਵਾਲੀ। ਟਰੈਕਟਰ ਨੂੰ ਮੈਂ ਬਹੁਤ ਘੱਟ ਵੇਖਿਆ ਵੀ ਇੰਨਾ ਸਮੂਥ ਪੇਂਟ ਹੋਇਆ ਹੋਵੇ, ਬਹੁਤ ਜ਼ਿਆਦਾ ਸਮੂਥ ਆ। ਤੁਸੀਂ ਦੇਖਿਆ ਵੀ ਇਹਨਾਂ ਦੇ ਅਲੋਏ ਵੀ ਸਰ ਉਹ ਬੜੇ ਵਧੀਆ ਮੈਨੂੰ ਲੱਗੇ, ਕ੍ਰਿਸਟਲ ਉਹਦੇ ਵਿੱਚ ਨਿਕਲ ਰਹੇ, ਉਹਦੇ ਵਿੱਚ ਬੜੇ ਸੋਹਣਾ ਪੇਂਟ ਹੋਇਆ ਸੀ। ਉਹ 20 ਗ੍ਰਾਮ ਦਾ ਰੈਮ ਆ, ਜਦੋਂ 20 ਗ੍ਰਾਮ ਤਿਆਰ ਹੋ ਜੂਗਾ ਅਤੇ ਦੇਖਣ ਲਾਇਕ ਹੋਊਗਾ, ਯਾਨੀ ਇਤਿਹਾਸ ਹੀ ਜੜ ਦੂ ਉਹ ਟਰੈਕਟਰ। ਪਹਿਲਾਂ ਵੀ 20 ਗ੍ਰਾਮ ਹੀ ਕਰਿਆ ਸੀ ਸ਼ੁਰੂਆਤ 'ਚ, ਉਸ ਤੋਂ ਬਾਅਦ ਹੋਰ ਬਹੁਤ ਕਰਿਆ, ਪਰ ਜਿਹੜਾ ਆਹ 20 ਗ੍ਰਾਮ ਆ ਇਹ ਵੀ ਆਪਦੇ ਆਪ 'ਚ ਇੱਕ ਬਹੁਤ ਵਿਲੱਖਣ ਚੀਜ਼ ਹੋਊਗੀ ਜੀ। ਤੁਹਾਨੂੰ ਦਿਖਾ ਰਹੇ ਹਾਂ ਜੀ, ਗੇਅਰ ਵੀ ਸਾਰਾ ਅੰਦਰੋਂ ਵੀ ਪੇਂਟ ਹੋ ਕੇ ਸਾਰਾ ਪੇਂਟ ਹੋ ਕੀਤਾ ਅਤੇ ਸਾਰਾ ਖੋਲ੍ਹ ਕੇ ਦੁਬਾਰੇ ਰੀਬਿਲਟ ਕੀਤਾ। ਜਿਹੜੀ ਇਹਦੇ ਵਿੱਚ ਕੋਈ ਟੈਲ ਮਾਸਟ ਸੀਗੀ ਉਹ ਕੱਢਤੀ, ਗਰਾਰੀਆਂ ਸਾਰੀਆਂ ਪੁਰਾਣੀਆਂ ਹੀ ਆ, ਜਿਹੜੇ ਬੈਰਿੰਗ ਢਿੱਲੇ ਸੀ ਉਹ ਕੱਢਤੇ ਜੀ, ਜੇ ਕੋਈ ਬੁਸ਼ ਲੱਗਦਾ ਜੀ ਬੁਸ਼ ਲੱਗਤਾ, ਅਤੇ ਸਾਰੇ ਆਹ ਲੀਓਰ ਲੂਬਰ ਸਾਰੇ ਪ੍ਰੋਪਰ ਡੈਮੇਜ ਸੀਗੇ, ਅਤੇ ਇਹਨੂੰ ਹੋ ਸਕੇ 20 ਸਾਲ ਹੋ ਗਏ ਟਰੈਕਟਰ ਨੂੰ ਚੱਲਦੇ ਨੂੰ, ਅਤੇ ਸਾਰੇ ਦੁਬਾਰੇ ਰਿਪੇਅਰ ਕਰਾਤੇ ਜੀ ਅਸੀਂ ਇਹਦੇ। ਅਤੇ ਇੱਦਾਂ ਹੀ ਇੰਜਣ ਆ, ਉਹ ਇੰਜਣ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ ਮੌਸਮ ਠੀਕ ਕਰਕੇ ਬਾਹਰ ਹੀ ਕਰੀ ਜਾਂਦੇ ਹਾਂ, ਨਹੀਂ ਤਕਰੀਬਨ 99% ਅੰਦਰ ਹੀ ਇੰਜਣ ਹੁੰਦੇ ਆ, ਅਤੇ ਸਾਰਾ ਅਤੇ ਇੱਥੇ ਬਾਹਰ ਇੰਜਣ ਕਰਕੇ ਹੁਣ ਬਾਹਰ ਕੱਢਿਆ ਵਾ ਇਹਨੂੰ ਅਸੀਂ, ਇਹਦੂ ਉੱਪਰਲੀ ਗਾਂਹ ਵਾਲੀ ਜੋਬ ਚੱਲ ਪੈਣੀ ਆ। ਦੋਸਤੋ ਤੁਹਾਨੂੰ ਇੱਕ ਸਪੈਸ਼ਲ ਪਰਸਨ ਨਾਲ ਮਿਲਾਉਣਾ ਚਾਹੁੰਦੇ ਹਾਂ ਜਿਹੜਾ ਕਿ ਬੜਾ ਖਾਸ ਆ ਮੱਖਣ ਨਾਲ। ਹਾਂਜੀ ਮੱਖਣ ਸਾਹਿਬ, ਫਿਰ ਕੀ ਹਾਲ ਚਾਲ ਨੇ? ਅਤੇ ਮਤਲਬ ਆਮ ਲੋਕਾਂ ਦੇ ਸ਼ੌਂਕ ਵੀ ਇਹ ਹੈਗੇ ਆ ਵੈਸੇ, ਪਰ ਮੈਂ ਵੀ ਜੋ ਦੇਖਿਆ ਫਿਰ ਮੈਨੂੰ ਵੀ ਸੋਹਣਾ ਲੱਗਿਆ, ਤੁਸੀਂ ਦੇਖ ਸਕਦੇ ਹਾਂ। ਹਾਂਜੀ ਵੀ ਤੁਸੀਂ ਦੇਖਿਆ ਸਾਰਾ ਸਰ ਦਾ ਸੈਟਅਪ, ਮਤਲਬ ਵਰਕਸ਼ਾਪ ਵੀ ਦੇਖੀ, ਟਰੈਕਟਰ ਤਿਆਰ ਹੋਏ ਵੀ ਤੁਹਾਨੂੰ ਦਿਖਾਏ ਨੇ, ਅਤੇ ਮਤਲਬ ਮੈਂ ਵੀ ਦੱਸਣਾ ਚਾਹੁੰਦਾ ਕਿ ਮੈਂ ਪਰਸਨਲੀ ਇਹ ਵੇਖੀਆਂ ਨੇ ਚੀਜ਼ਾਂ ਅਤੇ ਬਹੁਤ ਜ਼ਿਆਦਾ ਵਧੀਆ ਇਹ ਸੁਣਿਆ ਸੀਗਾ, ਮੈਂ ਵੀ ਇਹਨਾਂ ਬਾਰੇ ਟਰੈਕਟਰ ਚੱਲਦੇ ਦੇਖੇ ਸੀਗੇ, ਪਰ ਅੱਜ ਵਰਕਸ਼ਾਪ ਵਿਜ਼ਿਟ ਕੀਤੀ ਆ ਅਤੇ ਮੈਨੂੰ ਵੀ ਵਧੀਆ ਲੱਗਿਆ ਇਹਨਾਂ ਦਾ ਕੰਮ, ਬਹੁਤ ਜ਼ਿਆਦਾ ਵਧੀਆ ਕੰਮ ਸਰ ਉਹਦੇ ਵਾਸਤੇ। ਮਤਲਬ ਮੈਂ ਪੁੱਛਣਾ ਚਾਹੁੰਦਾ ਕਿ ਮਤਲਬ ਇਹ ਇੰਨੀ ਮਿਹਨਤ ਤੁਸੀਂ ਸ਼ੁਰੂ ਤੋਂ ਮਤਲਬ ਕਰਦੇ ਸੀ ਜਾਂ ਕੀ ਸੈਟਅਪ ਸੀ ਤੁਹਾਡਾ? ਸ਼ੁਰੂ ਤੋਂ ਹੀ ਕਰਦੇ ਜੀ, ਮਿਹਨਤ ਦੀ ਕੋਈ ਕਮੀ ਨਹੀਂ, ਵਾਹਿਗੁਰੂ ਦਾ ਸ਼ੌਂਕ ਨਾਲ ਕੰਮ ਕਰਦੇ ਆ। ਮਿਹਨਤ ਵੀ ਹੈ ਸਾਡੇ ਮਨ 'ਚ, ਸ਼ੌਂਕ ਸੀਗਾ ਵੀ ਕੋਈ ਚੀਜ਼ ਕਰਨੀ ਆ, ਅਸੀਂ ਖੁਦ ਆਪਦਾ ਟਰੈਕਟਰ ਪਹਿਲਾਂ ਘਰ ਦੇ ਤਿਆਰ ਕਰੇ ਆ, ਉਸ ਤੋਂ ਬਾਅਦ ਹੀ ਫਿਰ ਇਹ ਅਸੀਂ ਜੱਬਾ ਫੜਨ ਲੱਗੇ। ਅਤੇ ਸਰ ਆਪਾਂ ਕਦੋਂ ਕਦਾ ਇਹ ਕਰ ਰਹੇ ਹਾਂ ਇਹ? ਮੈਂ ਜੀ ਮੈਂ ਅੰਡਰ ਮੈਟ੍ਰਿਕ ਸੀਗਾ, 1990 ਦਾ ਇਸ ਲਾਈਨ 'ਚ ਆਇਆ ਹੋਇਆ। ਅੱਛਾ ਜੀ, ਮੰਨ ਕੇ ਚੱਲੋ ਵੀ ਪੂਰੇ 30 ਸਾਲ ਤੋਂ ਕਹਿ ਸਕਦੇ ਹੋ, ਹੋ ਗਏ 28-30 ਸਾਲ ਦੇ ਤਜਰਬਾ ਹੋ ਗਿਆ ਇਸ ਲਾਈਨ ਦਾ। ਠੀਕ ਹੈ। ਅਤੇ ਕੋਈ ਵੀ ਇਹੋ ਜਿਹੀ ਜੋਬ ਆ ਵੀ ਜਿਹੜੀ ਆਪਾਂ ਨਹੀਂ ਕਰ ਸਕਦੇ, ਸਾਰੀਆਂ ਕਰ ਸਕਦੇ, ਸਾਰੀਆਂ ਕਰ। ਅਤੇ ਸਰ ਇੱਕ ਮੈਂ ਆਲਮੋਸਟ ਤੁਹਾਡੇ ਕੋਲ ਵੇਖਿਆ ਵੀ ਆ ਪਿਆ ਵੀ ਇਹਨਾਂ ਕੋਲ ਸਾਰਾ ਮਤਲਬ ਵਧੀਆ ਵਾਲਾ ਟੂਲ ਆ, ਆਪਾਂ ਉਹ ਸਪੈਸ਼ਲੀ ਡਿਮਾਂਡ 'ਤੇ ਮੰਗਾਇਆ ਹੋਇਆ ਜਾਂ ਕਿੱਦਾਂ? ਸਾਰਾ ਟੂਲ ਸਾਰਾ ਬਾਹਰੋਂ ਫੋਰਨ ਤੋਂ ਹੀ ਮੰਗਾਇਆ ਹੋਇਆ ਜੀ, ਪਹਿਲਾਂ ਮੇਰੇ ਪਹਿਲਾਂ ਵੀਰ ਸੀ ਸਮਝ ਗਿਆ, ਹੁਣ ਮਾਟਾ ਟੈਪ ਵੀ ਕਹਿੰਦੇ, ਚਾਰ ਪਦਰ ਆ ਜੀ ਉਹ ਗਰੇਵਾਲ ਟੈਪ ਵੀ, ਇੱਥੋਂ
ਤਕਰੀਬਨ 20 ਕਿਲੋਮੀਟਰ ਆ ਜੀ ਸੁਧਾਰ ਦੇ ਕੋਲੇ ਪੈਂਦੀ ਆ ਉਹ ਉਹ ਪਰਿਵਾਰ ਨੂੰ ਗਰਿਆਲ ਗੋਤ ਆ ਵੀਰ ਹੋਣਾ ਦਾ ਅਤੇ ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਇਸ ਚੀਜ਼ ਦਾ ਟੂਲ ਦਾ ਅਤੇ ਉਹਨਾਂ ਨੇ ਮੇਰੀ ਬਹੁਤ ਮਦਦ ਕਰੀ ਅਤੇ ਬਹੁਤ ਮੈਨੂੰ ਟੂਲ ਲਿਆ ਕੇ ਦਿੱਤਾ ਅਤੇ ਹੁਣ ਤਾਂ ਗੁਰੂ ਮਹਾਰਾਜ ਨੇ ਮੇਰੇ 'ਤੇ ਮਿਹਰ ਕਰੀ ਹਰੇਕ ਸਾਲ ਆਪ ਵੀ ਚਾਹੀਦਾ ਜਿੰਨਾ ਕੁ ਟੂਲ ਦਾ ਟੂਲ ਕੱਪੜੇ ਨਹੀਂ ਲੈ ਕੇ ਤਾਂ ਟੂਲ ਹੀ ਲੱਗਿਆ ਅਤੇ ਸਰ ਮੈਂ ਇੱਕ ਹੋਰ ਪੁੱਛਣਾ ਚਾਹੁੰਦਾ ਗੱਲ ਕਿਹੜਾ ਹੁਣ ਆਮ ਟਰੈਕਟਰ ਦਾ ਆਪਣੇ ਕੋਲ ਮੈਸੀ ਤਿਆਰ ਸੀਗਾ ਇੱਕ ਇਸ ਟਾਈਮ ਠੀਕ ਹੈ ਉਹ ਆਪਾਂ ਕਿੰਨਾ ਟਾਈਮ ਲਾਉਂਦੇ ਹਾਂ ਅਤੇ ਕਿੰਨੇ ਕੁ ਪੈਸੇ 'ਚ ਤਿਆਰ ਕਰ ਦਿੰਦੇ ਸਾਰਾ ਮਤਲਬ ਜੇ ਮਕੈਨੀਕਲ ਵੀ ਕਿਸੇ ਨੇ ਐਸਟੀਮੇਟ ਆ ਵੀ ਟਾਈਮ ਵੀ ਖੁੱਲ੍ਹਾ ਅਤੇ ਪੈਸੇ ਵੀ ਖੁੱਲ੍ਹੇ ਠੀਕ ਹੈ ਹਾਂ ਕਿਹੜੀ ਕਸਟਮਾਈਜ਼ ਜੋਬ ਦੇ ਵਿੱਚ ਸਿਰਫ ਪੈਸਾ ਨਹੀਂ ਅਹਿਮੀਅਤ ਰੱਖਦਾ ਤੁਹਾਡੀ ਕੁਆਲਿਟੀ ਅਹਿਮੀਅਤ ਰੱਖਦੀ ਜੇ ਤੁਸੀਂ 5000 ਰੁਪਈਏ ਦੀ ਵੀ ਕੱਚ ਕਰਕੇ ਉਹਨੇ ਤੁਹਾਡਾ ਜਿਹੜੇ 5-4 ਲੱਖ ਰੁਪਈਏ ਲਾਇਆ ਦਾ ਉਹਦੀ ਅੱਜ ਤਾਈਂ ਫੇਰ ਦੇਣੀ ਹੁੰਦੀ ਹੈ ਇਸ ਕਰਕੇ ਜਿਹੜੀ ਕਸਟਮਾਈਜ਼ ਜੋਬ ਹੁੰਦੀ ਹੈ ਅਤੇ ਕਦੇ ਪੈਸੇ ਨਾ ਨਿਕਲੀ ਜਾ ਸਕਦੀ ਹੈ ਸਰ ਤੁਸੀਂ ਕੁਆਲਿਟੀ ਜਿੰਨੀ ਇਦੋਂ ਵੱਧ ਕੇ ਵੀ ਇਦੋਂ ਵੱਧ ਕੇ ਵੀ ਕੁਆਲਿਟੀ ਆ ਸਕਦੀ ਆ ਕਿਉਂਕਿ ਦੁਨੀਆ ਬਹੁਤ ਵੱਡੀ ਆ ਸਭ ਤੋਂ ਉੱਪਰ ਵਾਲੇ ਬਹੁਤ ਬੈਠੇ ਸਭ ਤੋਂ ਥੱਲੇ ਵਾਲੇ ਬਹੁਤ ਬੈਠੇ ਸਾਡੇ ਬਰਾਬਰ ਦੇ ਬਹੁਤ ਬੈਠੇ ਆ ਅਤੇ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਕਿਉਂਕਿ ਉਹਨਾਂ ਨੂੰ ਦੇਖ ਕੇ ਅਸੀਂ ਵਧੇ ਹਾਂ ਠੀਕ ਖਰਚਾ ਹੋਇਆ ਜੀ ਉਹਦੇ ਐਸਟੀਮੇਟ ਦੇਖੋ 50,000 ਰੁਪਇਆ ਇੰਜਣ ਤੇ ਠੀਕ ਆ ਜੀ 10,000 ਰੁਪਇਆ ਮੂਹਰਲਾ ਹਿੱਸਾ ਖਾ ਜਾਂਦਾ 10,000 ਦਾ ਸਟੀਅਰਿੰਗ ਠੀਕ ਆ ਫਿਰ 18-20,000 ਰੁਪਇਆ ਲੈਫਟ ਖਾ ਜਾਂਦੀ ਆ ਫਿਰ ਉਹਦੀ ਗੇਅਰ ਬਾਕਸ ਗੇਅਰ ਆਇਲ ਉਸ ਤੋਂ ਬਾਅਦ ਅਤੇ ਬਾਕੀ ਸਾਰਾ ਚਾਰੇ ਟਾਇਰ ਨਵੇਂ ਪੈ ਗਏ ਅਤੇ ਜਿੰਨਾ ਸਾਰਾ ਉੱਤੇ ਮਟੀਰੀਅਲ ਰਾ ਮਟੀਰੀਅਲ ਕਹਿੰਦੇ ਨਟ ਬੋਲਟ ਸਟਿੱਕਰ ਲਾਈਟਾਂ ਬਹੁਤ ਸਮਾਨ ਇਹੋ ਜਿਹਾ ਲੱਗਦਾ ਜਿਹੜਾ ਜਾਣੀ ਕਰਨ ਤੋਂ ਬਾਅਦ ਪਤਾ ਲੱਗਦਾ ਵੀ ਯਾਰ ਇਹ ਵੀ ਪੈਣਾ ਸੀਗਾ ਜਿਵੇਂ ਬੈਟਰੀ ਦੀਆਂ ਵਾਇਰਿੰਗਾਂ ਹੋ ਗਈਆਂ ਸਾਰੀ ਹਾਰਨੈਸ ਹੋ ਗਈ ਠੀਕ ਆ ਉਸ ਤੋਂ ਬਾਅਦ ਨਟ ਬੋਲਟ ਹੋ ਗਏ ਫਿਰ ਰਬੜ ਪਾਰਟ ਹੋ ਗਏ ਸਾਰੇ ਹੌਸ ਪੈਪ ਹੋ ਗਏ ਕਲੈਂਪ ਜਾਣੀ ਨਿੱਕੀਆਂ ਨਿੱਕੀਆਂ ਐਟਮਾਂ ਵਧੀ ਜਾਂਦੀਆਂ ਅਤੇ ਜਦੋਂ ਫਿਰ ਬੈਲ ਇਕੱਠਾ ਹੁੰਦਾ ਫਿਰ ਐਸਟੀਮੇਟ ਤਾਂ ਹੀ ਹੁੰਦਾ ਅਸੀਂ ਖੁੱਲ੍ਹਾ ਐਸਟੀਮੇਟ ਲੈ ਕੇ ਚੱਲਦੇ ਹਾਂ ਵੀ ਖੁੱਲ੍ਹੇ ਪੈਸੇ ਲੱਗਣਗੇ ਅਤੇ ਖੁੱਲ੍ਹੀ ਖੁੱਲ੍ਹਾ ਸਮਾਂ ਲਵਾਂਗੇ ਉਹ ਜਿਹੜੇ ਬੰਦੇ ਦੀ ਸਿਰਦਰਦੀ ਆ ਠੀਕ ਆ ਕਰਾਉਣਾ ਜਾਵੇ ਮੋਸਟ ਵੈਲਕਮ ਨਾ ਕਰਾਉਣਾ ਜਾਵੇ ਤਾਂ ਵੀ ਉਹਦਾ ਬਹੁਤ ਬਹੁਤ ਧੰਨਵਾਦ ਆ ਸਾਡੇ ਕੋਲ ਆਇਆ ਵਾ ਚੱਲ ਕੇ ਅਸੀਂ ਉਹਦੇ ਆਏ ਦੀ ਕੰਮ ਕਰਾਇਆ ਗਿਆ ਇਹਦੀ ਉਨੀ ਕਦਰ ਕਰਦੇ ਹਾਂ ਜਿਹੜੇ ਸਾਡੇ ਕੋਲ ਆ ਗਿਆ ਜੀ ਉਹਦੀ ਵੀ ਉਨੀ ਕਦਰ ਕਰਦੇ ਹਾਂ ਸਾਡੇ 'ਚ ਕੋਈ ਇਹੋ ਜਿਹਾ ਉਹ ਵੈਰਸ ਨਹੀਂ ਆ ਵੀ ਸਾਡੇ ਤੋਂ ਕਹੋ ਨਹੀਂ ਕਰਾਇਆ ਜੇ ਨਹੀਂ ਕਰਾਇਆ ਕੋਈ ਗੱਲ ਨਹੀਂ ਜਦੋਂ ਉਹਦਾ ਸਮਾਂ ਬਣੂਗਾ ਪਰਮਾਤਮਾ ਨੇ ਉਹਦਾ ਉਹ ਸਾਡੀ ਉਹਦੇ ਪੈਸੇ ਸਾਡੇ ਭਾਗਾਂ 'ਚ ਲਿਖਿਆ ਤਾਂ ਆਪੇ ਮਿਲ ਹੀ ਜਾਂਦਾ ਅਤੇ ਸਰ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੈਸੇ ਲੋਕ ਵੀ ਦੱਸਦੇ ਕਿ ਤੁਸੀਂ ਜਿਹੜਾ ਸਟਿੱਕਰ ਵਗੈਰਾ ਜਾਂ ਕੁਛ ਵੀ ਓਰੀਜਨਲ ਹੀ ਲਾਉਂਦੇ ਹੋ ਅਸੀਂ ਐਸਟੀਮੇਟ ਜੈਨੂਅਨ ਜੈਨੂਅਨ ਓਰੀਜਨਲ ਤਾਂ ਲੋਕਾਂ ਨੂੰ ਨਹੀਂ ਪਤਾ ਵੀ ਕੀ ਹੁੰਦਾ ਓਰੀਜਨਲ ਵਧੀਆ ਨੂੰ ਕਹਿ ਸਕਦੇ ਹਾਂ ਅਸੀਂ ਉਹ ਓਰੀਜਨਲ ਇੱਕ ਹੁੰਦਾ ਵੀ ਕੰਪਨੀ ਦਾ ਬੀਜ ਪਿਆ ਅਸਮੀਨ ਓਰੀਜਨਲ ਨੂੰ ਨਹੀਂ ਮੰਨਦੇ ਸੀ ਅਸੀਂ ਤਾਂ ਇਹ ਚੀਜ਼ ਦੇਖਦੇ ਹਾਂ ਵੀ ਸਾਡੇ ਕੋਲ ਕਿਹੜੀ ਚੀਜ਼ ਠੀਕ ਆ ਜੀ ਹੈਗੀ ਆ ਅਤੇ ਕੰਪਨੀ ਕੋਲ ਕੀ ਆ ਜੇ ਸਾਡੇ ਕੋਲ ਉਹ ਚੀਜ਼ ਦੀ ਉਦੋਂ ਵਧੀਆ ਕੁਆਲਿਟੀ ਮਿਲ ਜਾਂਦੀ ਆ ਬਾਹਰ ਮਾਰਕੀਟ 'ਚੋਂ ਇਹੋ ਜਿਹੀ ਕੋਈ ਗੱਲ ਨਹੀਂ ਅਤੇ ਅਸੀਂ ਵਧੀਆ ਨੂੰ ਤਰਜੀਹ ਦਿੰਦੇ ਹਾਂ ਓਰੀਜਨਲ ਨੂੰ ਤਰਜੀਹ ਨਹੀਂ ਦਿੰਦੇ ਵਧੀਆ ਨੂੰ ਤਰਜੀਹ ਦਿੰਦੇ ਹਾਂ ਠੀਕ ਹੈ ਅਤੇ ਸਰ ਜਿੱਦਾਂ ਹੁਣ ਕਈ ਵਾਰੀ ਹੁੰਦਾ ਤੁਸੀਂ ਬਾਹਰ ਬਹੁਤ ਟਰੈਕਟਰ ਤੁਹਾਡੇ ਜਾਂਦੇ ਆ ਬਣੇ ਹੋਏ ਤੁਸੀਂ ਉਹਨਾਂ ਨੂੰ ਪ੍ਰੋਪਰ ਸਾਰਾ ਵਰਕ ਕੀਤਾ ਹੁੰਦਾ ਅਤੇ ਸਰ ਜੇ ਕਿਸੇ ਨੇ ਬਾਹਰ ਵੀ ਟਰੈਕਟਰ ਮੰਗਾਉਣਾ ਹੋਵੇ ਜਾਂ ਬਾਹਰੋਂ ਆਰਡਰ ਕਿਸੇ ਨੇ ਪਲੇਸ ਤੁਸੀਂ ਔਨਲਾਈਨ ਆਰਡਰ ਜਾਂ ਫੋਨ 'ਤੇ ਲੈ ਲੈਂਦੇ ਹੋ ਸਰ ਹਾਂ ਅਸੀਂ ਫੋਨ 'ਤੇ ਹੀ ਕਹਿੰਦੇ ਹਾਂ ਵੀ ਅਸੀਂ ਪਹਿਲਾਂ ਤਾਂ ਸਾਡਾ ਕਿ ਇਹ ਹੈਗੀ ਆ ਵੀ ਅਸੀਂ ਕਹਿੰਦੇ ਹਾਂ ਵੀ ਕੋਈ ਇੰਡੀਆ 'ਚ ਬੰਦ ਉਹਨਾਂ ਦੇ ਘਰ ਦਾ ਬੰਦਾ ਹੈਗਾ ਪਰਿਵਾਰ ਦਾ ਕੋਈ ਮੈਂਬਰ ਹੈਗਾ ਉਹ ਆਵੇ ਸਾਡੇ ਕੋਲ ਸਾਡੇ ਕੋਲ ਸਾਰੀ ਫਾਈਲ ਬਣੀ ਹੋਈ ਆ ਸਾਡੀ ਸਾਈਨ ਕਰਕੇ ਜਾਵੇ ਉਸ ਤੋਂ ਬਾਅਦ ਟ੍ਰੈਕਟਰ ਆਵੇ ਟ੍ਰੈਕਟਰ ਦੇ ਜਦੋਂ ਆਜੂਗਾ ਉਹਦੀ ਫਾਈਲ ਬਣੂਗੀ ਇਹ 'ਚ ਕਿਹੜੇ ਕੰਮ ਹੋਣੇ ਆ ਕਿਹੜੇ ਨਹੀਂ ਹੋਣੇ ਜਿਵੇਂ ਬਾਹਰ ਇੱਕ 35 ਗ੍ਰਾਮ ਚੱਲੀ ਜਾਂਦਾ ਤੁਹਾਨੂੰ ਦਿਖਾ ਦਿੰਦੇ ਹਾਂ ਉਹ ਪਾਵਰ ਸਟੀਅਰਿੰਗ ਵੀ ਹੋਇਆ ਉਹਦੀ ਇੰਜਣ ਦੀ ਜੋਬ ਨਹੀਂ ਹੋਈ ਹੁਣ ਖੋਲ੍ਹ ਕੇ ਸਰਵਿਸ ਕਰਤਾ ਇਹ ਨਹੀਂ ਗਾ ਵੀ ਧੱਕੇ ਨਹੀਂ ਕਰਨਾ ਇੰਜਣ ਵਾਹ ਕੇ ਦੇਖਿਆ ਗੁੱਡ ਸੀ ਉਹਨੂੰ ਰਹਿਣ ਤਾ ਬਾਕੀ ਗੇਅਰ ਕਲੱਚ ਬ੍ਰੇਕਾਂ ਚਾਰੇ ਟਾਇਰ ਉਹਦੇ ਨਵੇਂ ਪੈ ਜਾਣੇ ਆ ਪੇਂਟ ਹੋ ਜਾਣਾ ਆਪੇ ਉਹਨੇ ਨਵਾਂ ਪਾਵਰ ਸਟੀਅਰਿੰਗ ਹੋ ਜਾਣਾ ਉਹਨੇ 35 ਗ੍ਰਾਮ ਨੂੰ ਪਾਵਰ ਸਟੀਅਰਿੰਗ ਵੀ ਕਰਾਇਆ ਦਿੱਲੀ ਦੇ ਬੰਦੇ ਆ ਬੰਦੇ ਸਰ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਕਿ ਜਿਹੜਾ ਪੇਂਟ ਆ ਮੈਂ ਅੱਗੇ ਵੀ ਤੁਹਾਨੂੰ ਪੁੱਛਿਆ ਕੁਐਸਚਨ ਕੀਤਾ ਸੀ ਅੱਗੇ ਵੀ ਸਾਰਿਆਂ ਤੇ ਆਮ ਜੋ ਤੁਹਾਡਾ ਪੇਂਟ ਬੜਾ ਵਧੀਆ ਹੁੰਦਾ ਤੇ ਫਾਈਨ ਹੁੰਦਾ ਉਹਦਾ ਕੀ ਹੈਗਾ ਆ ਮਹਿੰਗਾ ਪੇਂਟ ਆ ਜੀ ਮਹਿੰਗਾ ਉਹਦੇ 'ਚ ਸਾਡਾ ਕੋਈ ਨਹੀਂ ਜਿਵੇਂ ਵੀ ਮਹਿੰਗੀ ਪੇਂਟ ਦੀ ਮਹਿੰਗੀ ਜਦੋਂ ਅਸੀਂ ਜੋਬ ਕਰਦੇ ਤਾਂ ਮਹਿੰਗਾ ਕੁਆਲਿਟੀ ਵਰਤਦੇ ਅਸੀਂ ਸਪੈਸ਼ਲੀ ਪੇਂਟ ਦੀ ਖਾਤਰ ਸਪੈਸ਼ਲ ਗੰਨਾਂ ਲਿਆਂਦੀਆਂ ਹੋਈਆਂ ਬਾਹਰੋਂ ਠੀਕ ਆ ਜਿਉਂਦੇ ਰਹਿਣ ਮੇਰੇ ਵੀਰ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ ਆ ਜੀ ਅਤੇ ਅਸੀਂ ਵੀ ਜਿਹੜੇ ਅੱਜ ਮਾਰਕੀਟ 'ਚ ਬੰਦੇ ਨਾ 20-30 ਹਜ਼ਾਰ ਦੀ ਜੋਬ ਕਰਦੇ ਅਸੀਂ ਵੀ ਉਹਨਾਂ ਵਰਗੇ ਹੀ ਸੀਗੇ ਠੀਕ ਆ ਸਾਨੂੰ ਚੰਗਾ ਚੰਗੇ ਇਨਸਾਨ ਮਿਲ ਗਏ ਚੰਗੀ ਸੰਗਤ ਮਿਲ ਗਈ ਅਸੀਂ ਉਹਨਾਂ ਨਾਲ ਜੁੜ ਕੇ ਚੰਗੇ ਹੋ ਗਏ ਠੀਕ ਹੈ ਇਹਦੇ 'ਚ ਕੋਈ ਨਹੀਂ ਸੀ ਵੀ ਖਾਨਦਾਨੀ ਕਰਮਾਂ ਨਹੀਂ ਮੈਂ ਜੱਟਾਂ ਦਾ ਮੁੰਡਾ ਔਰ ਜ਼ਿਮੀਂਦਾਰ ਫੈਮਿਲੀ ਨੂੰ ਬਿਲੋਂਗ ਕਰਦਾ ਢੇਸੀ ਮੇਰਾ ਗੋਤ ਆ ਸੱਜਾ ਵਾਲ ਮੇਰਾ ਪਿੰਡ ਆ ਤਹਿਸੀਲ ਜਗਰਾਉਂ ਜ਼ਿਲ੍ਹਾ ਲੁਧਿਆਣਾ ਜਿਹੜੀ ਵਰਕਸ਼ਾਪ ਹੈ ਮਾਲਵਾ ਟ੍ਰੈਕਟਰ ਵਰਕਸ਼ਾਪ ਅਸੀਂ ਮੈਂ ਗਰੁੱਪ ਸਮਝ ਕੇ ਕੰਮ ਕਰਦਾ ਇਹ ਜਿਵੇਂ ਇਹ ਨਹੀਂ ਮੈਂ ਤਾਨਾ ਸਾਹੀ ਕੋਈ ਕੰਮ ਨਹੀਂ ਕਰਦਾ ਸਾਰੇ ਬੱਚੇ ਜਿੰਨੇ ਵੀ ਹੈਗੇ ਆ ਮੇਰੇ ਕੁਛ ਵੱਡੇ ਆ ਕੁਛ ਛੋਟੇ ਆ ਸਾਰਿਆਂ ਨੂੰ ਪਿਆਰ ਨਾਲ ਆਪਦੇ ਪਰਿਵਾਰ ਵਾਂਗੂ ਰਹਿੰਦੇ ਆ ਕਿਉਂਕਿ ਕੁਆਲਿਟੀ ਚੰਗੀ ਆ ਠੀਕ ਆ ਜੀ ਜਿੱਦੇ ਅਸੀਂ ਤਾਨਾ ਸਾਹੀ ਰੂਪ ਹੋ ਗਿਆ ਆਪੇ
ਇੱਕਦਮ ਉੱਧਰ ਨੂੰ ਇੱਕਦਮ ਉੱਧਰ ਹੋ ਜਾਓ ਅਤੇ ਸ਼ੌਂਕ 'ਚ ਮਨ 'ਚ ਹੈਗਾ ਵੀ ਸ਼ੌਂਕ ਨਾਲ ਕੰਮ ਕਰਨਾ ਸ਼ੌਂਕ ਦੇ ਜਦੋਂ ਸੌਂਕਦੇ ਤਾਂ ਮਹਿੰਗੇ ਹੁੰਦੇ ਅਤੇ ਸਰ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਇਹ ਤੁਸੀਂ ਬਹੁਤ ਜ਼ਿਆਦਾ ਯੂਨੀਕ ਟਰੈਕਟਰ ਮਤਲਬ ਪੁਰਾਣੇ ਟਰੈਕਟਰਾਂ ਨੂੰ ਵੀ ਤੁਸੀਂ ਤਿਆਰ ਕਰਦੇ ਹੋ ਤਾਂ ਮਤਲਬ ਆਲਮੋਸਟ ਤੁਸੀਂ ਸਾਰੇ ਟਰੈਕਟਰਾਂ ਨੂੰ ਡੀਲ ਕਰਦੇ ਹੋ ਕਿਸੇ ਤਰੀਕੇ ਦਾ ਵੀ ਟਰੈਕਟਰ ਹੋਵੇ ਤੁਸੀਂ ਉਹਨੂੰ ਕਰ ਦਿੰਦੇ ਹੋ ਅਸੀਂ ਕਸਟਮਰ ਨੂੰ ਡੀਲ ਕਰਦੇ ਹਾਂ ਟਰੈਕਟਰ ਨੂੰ ਡੀਲ ਨਹੀਂ ਕਰਦੇ ਅੱਛਾ ਜੀ ਕਸਟਮਰ ਨੂੰ ਡੀਲ ਕਰਦੇ ਹਾਂ ਵੀ ਕਸਟਮਰ ਸਾਨੂੰ ਕਸਟਮਰ ਦੀ ਡਿਮਾਂਡ ਕੀ ਆ ਠੀਕ ਹੈ ਜੀ ਅਸੀਂ ਸਾਡੇ ਨਾਲ ਇਹ ਕੋਈ ਲਗਾ ਨਹੀਂ ਵੀ ਜੀ ਸਾਡੇ ਕੋਲ ਆਹ ਨਹੀਂ ਆਇਆ ਸਾਡੇ ਕੋਲ ਸਾਰੇ ਆਏ ਅਸੀਂ ਤਾਂ ਕਹਿੰਦੇ ਵੀ ਗਾਹਕ ਆ ਗਿਆ ਰੱਬ ਦਾ ਰੂਪ ਆ ਗਿਆ ਤਾਂ ਚੁੱਪ ਕਰਕੇ ਲੱਗ ਜਾਓ ਕੰਮ ਨੂੰ ਜਿਹੜਾ ਜਿਹਦਾ ਕੰਮ ਕਰਾਂਗੇ ਉਹ ਦੋ ਪੈਸੇ ਦੇ ਕੇ ਜਾਊਗਾ ਠੀਕ ਹੈ ਅਤੇ ਸਰ ਜਿੱਦਾਂ ਕਈ ਵਾਰੀ ਕਿਸੇ ਦੇ ਟਰੈਕਟਰਾਂ 'ਚ ਕੋਈ ਪ੍ਰੋਬਲਮ ਹੁੰਦੀ ਹੈ ਆਪਾਂ ਉਹ ਫਾਲਟ ਵੀ ਕੱਢਦੇ ਹਾਂ ਜਾਂ ਕੀ ਕਰਦੇ ਹਾਂ ਜ਼ਰੂਰ ਜੀ ਜ਼ਰੂਰ ਇੱਕ ਸਰਵਿਸ ਤੋਂ ਲੈ ਕੇ ਇੰਜਨ ਗੇਅਰ ਦੀ ਜੋਬ ਵਿਜਰ ਓਵਰਹਾਲ ਸਾਰਾ ਕੰਮ ਹੀ ਕਰਦੇ ਹਾਂ ਜੀ ਇਹੋ ਜਿਹੀ ਕੋਈ ਇਹੋ ਜਿਹਾ ਨਹੀਂ ਗਾ ਵੀ ਅਸੀਂ ਆਹ ਨਹੀਂ ਕਰਨਾ ਉਹ ਨਹੀਂ ਕਰਨਾ ਸਾਰਾ ਕੰਮ ਹੀ ਕਰਦੇ ਹਾਂ ਚੱਕੇ ਵੀ ਸਾਫ਼ ਕਰਦੇ ਜਿੱਦਾਂ ਚੱਕੇ ਵੀ ਅੱਜ ਵੀ ਚੱਕੇ ਜਿਹੜੇ ਬੰਦੇ ਸਾਡੇ ਕਸਟਮਰ ਪੱਕੇ ਆ ਉਹਨਾਂ ਦੇ ਚੱਕੇ ਸਾਫ਼ ਬ੍ਰੇਕ ਲੈਦਰ ਸਾਫ਼ ਹਰ ਚੀਜ਼ ਕੰਮ ਕਰਦੇ ਹਾਂ ਅੱਜ ਵੀ ਕਰਦੇ ਹਾਂ ਔਰ ਜੇ ਪਰਮਾਤਮਾ ਨੇ ਜਿੰਦਗਾਨੀ ਲਾਈ ਤਾਂ ਗਾਂਹ ਵੀ ਇਹਨੂੰ ਵਧਾਵਾਂਗੇ ਜੀ ਉਸ ਘਟਾਉਣ ਦੀ ਨਹੀਂ ਕਦੀ ਵੀ ਇਹਨੂੰ ਵਧਾਵਾਂਗੇ ਕਿ ਹੁਣ ਸਿਸਟਮ ਦੇ ਵਿੱਚ ਸਿਸਟਮ ਮੈਟਲ ਸਿਸਟਮ ਲਾ ਕੇ ਏਅਰ ਗੰਨਾਂ ਲਾਈਆਂ ਜਾਂ ਇਲੈਕਟ੍ਰੀਕਲ ਦੀ ਅੱਜ ਗੰਨਾਂ ਲੈ ਕੇ ਆਈਆਂ ਜਾਂ ਸੈਂਡ ਬਲਾਸਟਿੰਗ ਦੀ ਗੰਨ ਉਹਨੂੰ ਛੋਟੀ ਤੋਂ ਵੱਡੀ ਗੱਲ ਇੰਪਰੂਵ ਕਰ ਰਹੇ ਹਾਂ ਉੱਪਰ ਨੂੰ ਵੱਧ ਰਹੇ ਹਾਂ ਇਹ ਨਹੀਂ ਵੀ ਆਪਾਂ ਕਿਉਂਕਿ ਜੇ ਪੈਸੇ ਦੋ ਪੈਸੇ ਆਉਣਗੇ ਤਾਂ ਟੂਲਾਂ 'ਤੇ ਲੱਗ ਜਾਣਗੇ ਤਾਂ ਵਧੀਆ ਵਾ ਜੇ ਪੀ ਲਈ ਦਾਰੂ ਪੀ ਲਈ ਜਾਂ ਕੁਛ ਹੋਰ ਇਹੋ ਜਿਹਾ ਕੰਮ ਕਰ ਲਿਆ ਫਿਰ ਜਾਂ ਉੱਥੇ ਕੰਮ ਕਰ ਲਏ ਫਿਰ ਤਾਂ ਕੀ ਵਧਣਾ ਕੀ ਹੈ ਸਰ ਮੈਂ ਚਾਹੁੰਦਾ ਕਿ ਜੇ ਕੋਈ ਹੋਰ ਚੀਜ਼ ਤੁਸੀਂ ਜਿਹੜੀ ਦੱਸਣੀ ਚਾਹੁੰਦੇ ਹੋ ਪਤਾ ਲੱਗੇ ਵੀ ਲੋਕਾਂ ਨੂੰ ਤੁਹਾਡੇ ਬਾਰੇ ਕੋਈ ਸ਼ੋਅ ਤੁਸੀਂ ਦੱਸ ਸਕਦੇ ਹੋ ਕੋਈ ਉਹੋ ਜਿਹੀ ਚੀਜ਼ ਹੋਵੇ ਅਸੀਂ ਦੱਸਣ ਨੂੰ ਤਾਂ ਬਾਈ ਲੁਕੇ ਹੋਏ ਤਾਂ ਹੈ ਨਹੀਂ ਗੇ ਅਸੀਂ ਠੀਕ ਹੈ ਜੀ ਅਸੀਂ ਤਾਂ ਹੁਣ ਸਾਰਾ ਕੁਛ ਸਾਡੇ ਸਾਹਮਣੇ ਹੀ ਅਸੀਂ ਕੋਈ ਬੁੱਕਣ ਲੱਗ ਗੋੜ ਨਹੀਂ ਭਾਉਂਦੇ ਠੀਕ ਹੈ ਜੀ ਜੋ ਵੀ ਅਸੀਂ ਕੰਮ ਕਰ ਰਹੇ ਹਾਂ ਵਰਕਸ਼ਾਪ 'ਚ ਸਾਹਮਣੇ ਕਰਦੇ ਹਾਂ ਕਸਟਮਰ ਨੂੰ ਉਹਦੀ ਮੂਵੀ ਬਣਾ ਕੇ ਦਿੰਦੇ ਹਾਂ ਉਹਨੂੰ ਫੋਟੋਆਂ ਸੈਂਡ ਕਰਦੇ ਹਾਂ ਜੇ ਉਹਦੇ 'ਚ ਕੋਈ ਸਮਾਨ ਪਿਆ ਤਾਂ ਜੈਸਾ ਨਹੀਂ ਤਾਂ ਨਹੀਂ ਠੀਕ ਹੈ ਇਹੋ ਜਿਹੀ ਕੋਈ ਗੱਲ ਨਹੀਂ ਅਸੀਂ ਰੱਬ ਨਹੀਂ ਸਾਤੋਂ ਵੀ ਗਲਤੀਆਂ ਹੋ ਜਾਂਦੀਆਂ ਅਸੀਂ ਵੀ ਉਹ ਗਲਤੀ ਨੂੰ ਦੁਬਾਰੇ ਰਿਪੀਟ ਕਰਕੇ ਸੁਧਾਰਦੇ ਹਾਂ ਇਹੋ ਜਿਹਾ ਕੋਈ ਗੱਲ ਨਹੀਂ ਵੀ ਜੇ ਮਾਲਵਾ ਟ੍ਰੈਕਟਰ ਨੇ ਕੰਮ ਕਰਤਾ ਸੀ ਪੀਰ ਨਹੀਂ ਕੋਈ ਅਸੀਂ ਆਮ ਉਹਨਾਂ ਇਨਸਾਨਾਂ ਵਰਗੇ ਸੋਢੇ ਵਰਗੇ ਇਨਸਾਨ ਹੀ ਆ ਜੇ ਗਲਤੀ ਰਹਿ ਵੀ ਜਾਵੇ ਤਾਂ ਦੁਬਾਰੇ ਕਰ ਲਈ ਦੀ ਆ ਮਨ ਜਾਂ ਮਾਰ ਕੇ ਬਾਹਲਾ ਨਹੀਂ ਕੋਈ ਇਹਦੇ ਵਿੱਚ ਇਹ ਨਹੀਂ ਵੀ ਮੈਂ ਨਹੀਂ ਕਦੀ ਵੀ ਮੈਂ ਐਂ ਕੀਤਾ ਅਤੇ ਜਿਹੜੇ ਮੇਰੇ ਉਸਤਾਦ ਦੇ ਬਹੁਤ ਵਧੀਆ ਨਾਈਸ ਬੰਦੇ ਸੀਗੇ ਅੱਜ ਮੈਂ ਲੁਧਿਆਣੇ ਤੋਂ ਪ੍ਰਕਾਸ਼ ਬਾਬੂ ਜੀ ਆ ਜੋ 1965 ਤੋਂ ਲੈ ਕੇ 64 ਤੋਂ ਲੈ ਕੇ ਗਰੇਂਟਰ ਦੀ ਜੋਬ ਕਰਦੇ ਆ ਉਹਨਾਂ ਤੋਂ ਬਹੁਤ ਕੁਛ ਸਿੱਖਿਆ ਲੁਧਿਆਣੇ ਸੀਰੇ ਪੰਜਾਬ ਵਾਲੇ ਆ ਸਪੇਅਰ ਪਾਰਟ ਨੂੰ ਡੀਲ ਕਰਦੇ ਆ ਉਹਨਾਂ ਤੋਂ ਬਹੁਤ ਕੁਛ ਸਿੱਖਿਆ ਤਾਂ ਜਿਹੜੇ ਜਿੰਨੇ ਕੁ ਮੇਰੇ ਵੀਰ ਮੇਰੇ ਤੋਂ ਸੀਨੀਅਰ ਕਨੇਡਾ ਅਮੈਰੀਕਾ ਬੈਠੇ ਆ ਉਹਨਾਂ ਦਾ ਮੈਨੂੰ ਘੁੱਟ ਕੇ ਸਿਖਾਇਆ ਵੀ ਇੱਦਾਂ ਨਹੀਂ ਇੱਦਾਂ ਕਰੇ ਕਿਉਂਕਿ ਆਪਦੇ ਆਪ ਨੂੰ ਇੱਕ ਬਦਲਣਾ ਵੀ ਇੱਕ ਕੰਮ ਕ੍ਰਾਂਤੀਕਾਰੀ ਹੈ ਕਈ ਬੰਦੇ ਆਪਾਂ ਖੂਹ ਦੇ ਡੱਡੂ ਹੋ ਜਾਈਏ ਮੈਂ ਕਰਨ ਲੱਗ ਜਾਈਏ ਨਹੀਂ ਗੱਲ ਮਾਣਦੀ ਆਪ ਨੂੰ ਬਦਲੀ ਕਰਨਾ ਬਹੁਤ ਔਖਾ ਪਰ ਜਿਹੜਾ ਬੰਦਾ ਬਦਲੀ ਕਰ ਜਾਂਦਾ ਉਹਦਾ ਰਿਜ਼ਲਟ ਬਹੁਤ ਚੰਗਾ ਹੋਊਗਾ ਅੱਜ ਤੁਹਾਡੇ ਮੈਂ ਸਾਹਮਣੇ ਆ ਨਹੀਂ ਸਵਾਦੀ ਕਲਾਂ ਇੱਕ ਪਿੰਡ ਆ ਸਮਝ ਗਿਆ ਨਾ ਇਹ ਕੋਈ ਸ਼ਹਿਰ ਆ ਨਾ ਕੋਈ ਤਹਿਸੀਲ ਆ ਇੱਕ ਪਿੰਡ ਆ ਜਗਰਾਉਂ ਤਹਿਸੀਲ ਪੈਂਦੀ ਆ ਇਹਨੂੰ ਨੇੜੇ ਮੁੱਲਾਪੁਰ ਵੀ 12 ਕਿਲੋਮੀਟਰ ਜਗਰਾਉਂ ਵੀ 12 ਕਿਲੋਮੀਟਰ ਭੂੰਦੜੀ ਜਾਂ ਸਿੱਧਵਾਂ ਬੇਟ ਦਾ ਅੱਡਾ ਸਾਨੂੰ 25 ਕਿਲੋਮੀਟਰ ਪੈਂਦਾ ਨਕੋਦਰ 35 ਕਿਲੋਮੀਟਰ ਆ ਜਾਣੀ ਛੋਟੇ ਜਿਹੇ ਬਿੰਦੂ ਦੇ ਪਿੰਡ ਜਿਹਦੇ ਵਿੱਚ ਬੈਠੇ ਵੀ ਅਸੀਂ ਲੋਕਾਂ ਨੂੰ ਵਧੀਆ ਸਹੂਲਤਾਂ ਦੇ ਰਹੇ ਹਾਂ ਅਤੇ ਲੋਕ ਸਭ ਤੋਂ ਵਧੀਆ ਸਹੂਲ ਆਸ ਕਰਕੇ ਆਉਂਦਾ ਮੈਂ ਤਾਂ ਕੋਈ ਚੀਜ਼ ਹੈ ਵੀ ਪਰਮਾਤਮਾ ਨੇ ਸਾਨੂੰ ਕੰਮ ਨੌਲੇਜ ਬਖਸ਼ੀ ਆ ਅਸੀਂ ਜੋ ਸਾਡੇ ਕੋਲ ਆਸ ਧਰ ਕੇ ਜਿਹੋ ਜਿਹਾ ਬੰਦਾ ਆਸ ਧਰ ਕੇ ਆਉਂਦਾ ਉਹੋ ਜਿਹਾ ਕੰਮ ਕਰਾ ਕੇ ਲੱਗ ਜਾਂਦਾ ਸਰ ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਹੈ ਕਿ ਸਾਰਿਆਂ ਦੇ ਵੈਸੇ ਸੋ ਦਿਮਾਗ 'ਚ ਵੀ ਹੋਊਗੀ ਇੱਕ ਮਤਲਬ ਮੈਂ ਇਹ ਗੱਲ ਨੋਰਮਲੀ ਪੁੱਛਣਾ ਚਾਹੁੰਦਾ ਕਿ ਮਤਲਬ ਕਿਸੇ ਨੇ ਟਰੈਕਟਰ ਤਿਆਰ ਕਰਾਉਣਾ ਚਲੋ ਇੱਕ ਤਾਂ ਤੁਹਾਨੂੰ ਟਰੈਕਟਰ ਵੀ ਦੇਣਾ ਅਤੇ ਉਹਨੂੰ ਕੁਛ ਐਡਵਾਂਸ ਆਫ ਪੇਮੈਂਟ ਵਗੈਰਾ ਵੀ ਦੇਣੀਆਂ ਪੈਂਦੀਆਂ ਜੀ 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 ਇੱਕ ਚੈੱਕ ਲਈਦਾ ਖਾਲੀ ਠੀਕ ਹੈ ਜੀ ਖਾਲੀ ਚੈੱਕ ਕਰਕੇ ਲੈ ਕੇ ਰੱਖੀਦਾ ਫਾਈਲ ਕਰਕੇ ਉਹਦਾ ਠੀਕ ਹੈ ਜੀ ਕੋਈ ਕਸਟਮਰ ਮੁੜ ਕੇ ਮੁੜੇ ਨਾ ਸਾਡਾ ਟਰੈਕਟਰ ਫੜਾ ਕੇ ਚਲਾ ਜਾਵੇ ਠੀਕ ਹੈ ਉਹ ਉਸ ਜੀ ਉਹਨੂੰ ਕਹਿ ਸਕਦੇ ਹਾਂ ਵੀ ਭਾਈ ਤੇਰਾ ਟਰੈਕਟਰ ਤਿਆਰ ਹੋ ਗਿਆ ਸਮਾਂ ਵਾ ਠੀਕ ਹੈ ਫਿਰ ਐਗਰੀਮੈਂਟ ਹੁੰਦਾ ਵਗੈਰਾ ਸਾਰਾ ਠੀਕ ਹੈ ਜੀ ਵੀ ਨਫੇ ਨੁਕਸਾਨ ਦਾ ਗਾਹਕ ਜ਼ਿੰਮੇਵਾਰ ਆ ਠੀਕ ਹੈ ਠੀਕ ਹੈ ਜੀ ਠੀਕ ਹੈ ਅਤੇ ਅਸੀਂ ਤਾਂ ਸਿਰਫ ਆਪਦੇ ਅਸੀਂ ਇੱਕ ਲੇਬਰ ਕਰਨ ਵਾਲੇ ਬੰਦੇ ਹਾਂ ਠੀਕ ਹੈ ਦੇਖੋ ਮੁਗਲਲ ਤੋਂ ਲੈ ਕੇ ਮੁਗਲਲ ਗਰੀਸ ਸੀਲ ਵੈਰਿੰਗ ਠੀਕ ਆ ਜੀ ਅਤੇ ਬਾਕੀ ਸਾਰੇ ਪਾਰਟ ਇੰਜਣ ਦਾ ਪੈਸਟਨ ਦਾ ਗੇਅਰ ਸਾਰਾ ਕੁਛ ਬਾਹਰੋਂ ਹੀ ਆਉਣਾ ਹਲਵਾਈ ਇੱਕ ਟਾਈਮ ਦੇ ਅਸੀਂ ਹਲਵਾਈ ਹਾਂ ਸਿੱਧਾ ਬੇਸਣ ਸਾਰਾ ਕੁਛ ਬਾਹਰੋਂ ਹੀ ਆਉਣਾ ਉੱਦਾਂ ਹੀ ਆ ਅਤੇ ਅਸੀਂ ਆਪਦੀ ਲੇਬਰ ਜੋਬ 'ਤੇ ਜ਼ਿੰਮੇਵਾਰ ਹਾਂ ਠੀਕ ਆ ਬਾਕੀ ਜੇ ਉਹ ਬੈਰਿੰਗ ਟੁੱਟ ਗਿਆ ਤਾਂ ਉਹ NBC ਜਾਂ SKF ਨੂੰ ਪਾਇਆ ਉਹ ਡੀਲ ਕਰੂ ਉਹਨੂੰ ਕਹੀ ਲਿਆ ਭਾਈ ਲਿਆ ਕੇ ਦਿਓ ਸਾਨੂੰ ਉਹਦੇ ਕਰਕੇ ਅਸੀਂ ਉਹ ਪਹਿਲਾਂ ਗਾਹਕ ਨੂੰ ਕਹਿੰਦੇ ਹਾਂ ਕਿ ਸਮਾਨ ਸਾਰਾ ਬਾਹਰੋਂ ਆਉਣਾ ਜੀ ਅਸੀਂ ਸਿਰਫ ਕੰਮ ਕਰਨਾ ਕੰਮ ਠੀਕ ਆ ਜੀ ਅਤੇ ਸਰ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਕਿ ਇੱਦਾਂ ਆਪਣੀ ਟਾਈਮਿੰਗ ਕੀ ਹੈ ਵਰਕਸ਼ਾਪ ਦੀ ਆਪਾਂ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਦੇ ਅਸੀਂ 9 ਤੋਂ 6 ਕੰਮ ਕਰਦੇ ਹਾਂ ਜੀ ਠੀਕ ਆ ਜੀ
ਐਤਵਾਰ ਸਾਡੀ ਆਫੜੀ ਹੁੰਦੀ ਆ ਐਵਰੀ ਸੰਡੇ ਬੰਦ ਹੁੰਦਾ ਹਾਂ ਕਿਉਂਕਿ ਜਵਾਕਾਂ ਨੇ ਨਹਾਉਣਾ ਧੋਣਾ ਵੀ ਆ ਜੀ ਆਪਦੇ ਕੱਪੜੇ ਵੀ ਕਰਨੇ ਫਿਰ ਵਰਕਸ਼ਾਪ ਵੀ ਸਾਫ਼ ਕਰਨੀ ਆ ਹੁਣ ਤੁਸੀਂ ਦੇਖੋ ਵੀ ਇੰਨੀ ਵਧੀਆ ਵਰਕਸ਼ਾਪ ਆ ਇਹਨੂੰ ਮੇਨਟੇਨ ਰੱਖਣ ਨੂੰ ਸਮਝ ਗਿਆ ਸਮਾਂ ਤਾਂ ਲੱਗਣਾ ਹੀ ਆ ਠੀਕ ਹੈ ਜੇ ਇੱਥੇ ਜਾਲੇ ਲਮਕੀ ਜਾਣਗੇ ਤਾਂ ਕੀ ਤੁਸੀਂ ਉਹ ਠੀਕ ਅਤੇ ਇਹ ਇਹਨਾਂ ਦੇ ਕੰਟੈਕਟ ਨੰਬਰ ਨੇ ਮੈਂ ਪਾ ਰਿਹਾ ਇੱਥੇ ਤੁਸੀਂ ਇਹਨਾਂ ਨੂੰ ਬੇਝਿਜਕ ਫੋਨ ਕਰ ਸਕਦੇ ਹੋ ਮੈਸੇਜ ਕਰ ਸਕਦੇ ਹੋ ਇੱਥੇ ਮਤਲਬ ਇਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਣਗੇ ਤੁਸੀਂ ਲੈ ਸਕਦੇ ਹੋ ਅਤੇ ਬਾਕੀ ਹੈ ਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਰ ਆਪਣਾ ਚੈਨਲ ਵੀ ਹੈਗਾ ਇਹਨਾਂ ਦਾ ਇੱਕ ਯੂਟਿਊਬ ਦਾ ਚੈਨਲ ਆ ਅਤੇ ਇਹ ਇਹਨਾਂ ਦਾ ਯੂਟਿਊਬ ਦਾ ਚੈਨਲ ਮੈਂ ਪ੍ਰੋਪਰ ਪਾ ਰਿਹਾ ਤੁਸੀਂ ਇੱਥੇ ਇਹਨਾਂ ਨੂੰ ਫੋਲੋ ਵੀ ਕਰ ਸਕਦੇ ਹੋ ਅਤੇ ਉੱਥੇ ਨਵੀਆਂ ਆਪਣੀਆਂ ਅਪਡੇਸ਼ਨ ਜਿਹੜੀਆਂ ਨੇ ਪਾਉਂਦੇ ਰਹਿੰਦੇ ਨੇ ਅਪਲੋਡ ਕਰਦੇ ਰਹਿੰਦੇ ਨੇ ਇਹਨਾਂ ਦਾ ਫੇਸਬੁੱਕ ਪੇਜ ਵੀ ਹੈਗਾ ਉਹਦੇ ਉੱਤੇ ਵੀ ਨਵੀਆਂ ਵੀਡੀਓਜ਼ ਪਾਉਂਦੇ ਰਹਿੰਦੇ ਨੇ ਅਤੇ ਇਹਦੇ 'ਤੇ ਵੀ ਅਪਡੇਸ਼ਨ ਮਤਲਬ ਡੇਲੀ ਤੁਸੀਂ ਦੇਖ ਸਕਦੇ ਹੋ ਵੀ ਕੀ ਚੱਲ ਰਿਹਾ ਇੱਥੇ ਤੁਸੀਂ ਇਹਨਾਂ ਨੂੰ ਫੋਲੋ ਵੀ ਕਰ ਸਕਦੇ ਹੋ ਉਹ ਵੀ ਸਾਡਾ ਫੋਨ ਨੰਬਰ ਨਾਲ ਹੀ ਓਪਨ ਹੁੰਦਾ ਅਤੇ ਜਿਹੜਾ ਫੇਸਬੁੱਕ ਦਾ ਪੇਜ ਆ ਉਹ ਵੀ ਸਾਡਾ ਫੋਨ ਨੰਬਰ ਆ ਜਿਹਨੇ ਜਿਸ ਬੰਦੇ ਨੇ ਸਾਡੇ ਕੋਲ ਆਉਣਾ ਉਹਨੂੰ ਕੋਈ ਪੁੱਛਣ ਦੀ ਲੋੜ ਨਹੀਂ ਸਿਰਫ ਗੂਗਲ 'ਤੇ ਜਾ ਕੇ ਸਾਡਾ 9872027735 ਫੋਨ ਨੰਬਰ ਪਾਵੇ ਉਹਨੂੰ ਸਾਡੀਆਂ ਸਾਰੀਆਂ ਫੋਟੋਆਂ ਯੂਟਿਊਬ ਦਾ ਚੈਨਲ ਫੇਸਬੁੱਕ ਦਾ ਚੈਨਲ ਔਰ ਵਰਕਸ਼ਾਪ ਦੀ ਲੋਕੇਸ਼ਨ ਬੰਦ ਆ ਜਾਂ ਖੁੱਲ੍ਹੀ ਆ ਪ੍ਰੋਪਰ ਮਿਲੂਗੀ ਹਾਂਜੀ ਵੀ ਦੋਸਤੋ ਇਹ ਤੁਸੀਂ ਦੇਖਿਆ ਸਾਰਾ ਸੈਟਅਪ ਸਰ ਹੁਣਾਂ ਦਾ ਫਿਰ ਵੀ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੋਵੇ ਬੇਝਿਜਕ ਫੋਨ ਕਰਿਓ ਬੇਝਿਜਕ ਮੈਸੇਜ ਕਰ ਲਿਓ ਤੁਸੀਂ ਬਾਕੀ ਕਿਸੇ ਨੂੰ ਮੇਰੇ ਰਿਲੇਟਡ ਕੋਈ ਇਨਫੋਰਮੇਸ਼ਨ ਚਾਹੀਦੀ ਹੋਵੇ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ ਦਿਆ ਅੰਡਰਸਕੋਰ ਕਰਨ ਦੇ ਨਾਮ ਦੇ ਉੱਤੇ ਉੱਥੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ ਬਾਕੀ ਇਹ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਹੀਂ ਕੀਤਾ ਹੋਇਆ ਤਾਂ ਬੈਲ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਇੱਦਾਂ ਦੀ ਵੀਡੀਓਜ਼ ਵਾਸਤੇ ਅਤੇ ਹੁਣ ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਦਾ ਵੀਡੀਓ ਲੈ ਕੇ ਥੈਂਕ ਯੂ ਸੋ ਮੱਚ ਅਤੇ ਥੈਂਕ ਯੂ ਸਰ ਤੁਹਾਡਾ